ਮੇਰੀ ਖੱਲੋਂ ਮੌਜੜੇ ਗੁਰਸਿੱਖ ਨੰਦਨ ਜਿਨ੍ਹਾਂ ਸਿੰਘਣੀਆਂ ਦੀ ਸ਼ਹਾਦਤ ਨੂੰ ਕੁਟਾਮ ਕੋਟ ਪ੍ਰਣਾਮ ਕਰਦੇ ਅਸੀਂ ਜੁੜ ਬੈਠੇ ਹਾਂ। ਉਹ ਗੁਰੂ ਕੇ ਸਿੱਖ ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਨੂੰ ਸਨਮੁਖ ਹੋ ਕੇ ਜਿੱਥੇ ਆਪਣਾ ਮਨ ਗੁਰੂ ਦੇ ਅਰਪਣ ਕਰਦੇ ਨੇ ਉੱਥੇ ਕਿਤੇ ਲੋੜ ਪਵੇ ਤੇ ਤਨ ਵਾਰ ਤੋਂ ਉਹ ਪਿੱਛੇ ਨਹੀਂ ਹਟਦੇ। ਜਿਨ੍ਹਾਂ ਨੇ ਮਨ ਗੁਰੂ ਦੇ ਪਾਸ ਵੇਚਿਆ ਹੁੰਦਾ ਹੈ, ਜਿਨ੍ਹਾਂ ਨੇ ਇਸ ਸਿਧਾਂਤ ਨੂੰ ਆਪਣਾ ਜੀਵਨ ਸਮਰਪਿਤ ਕੀਤਾ ਹੁੰਦਾ, ਜਿਸ ਪਿਆਰੇ ਸੁਣੇ ਹੋ ਤਿਸ ਅੱਗੇ ਮਰ ਚੱਲੀਏ, ਜਿਸ ਵਾਹਿਗੁਰੂ ਨਾਲ ਜਿਸ ਅਕਾਲ ਪੁਰਖ ਸੱਚੇ ਪਾਤਸ਼ਾਹ ਨਾਲ ਨਿਉ ਹੋਵੇ, ਉਹਦੀ ਆਗਿਆ ਵਿੱਚ ਉਹਦੇ ਹੁਕਮ ਵਿੱਚ ਜੀਵਨ ਨੂੰ ਭੇਟ ਕਰ ਦੇਣਾ, ਜਿਨ੍ਹਾਂ ਨੇ ਸਿੱਖਿਆ ਹੋਵੇ ਉਹਨਾਂ ਦੇ ਲਈ ਕੋਈ ਸਮਾਂ ਬਣੇ ਤਾਂ ਉਸ ਗੁਰੂ ਨੂੰ ਪਿੱਠ ਦਿਖਾਉਣੀ ਐਵੇਂ ਹੈ ਜਿਵੇਂ ਧ੍ਰਿਗ ਜੀਵਨ ਸੰਸਾਰ ਤਾਂ ਕਿ ਪਾਛੇ ਜੀਵਣਾ। ਉਹ ਜੁਝਾਰੂ ਸਿੰਘ ਸਿੰਘਣੀਆਂ ਦੀ ਸ਼ਹਾਦਤ ਨੂੰ ਕੁਟਾਲ ਕੋਟ ਪ੍ਰਣਾਮ ਕਰਦੇ ਅਸੀਂ ਜੁੜ ਬੈਠੇ ਹਾਂ। ਐਸੇ ਗੁਰਸਿੱਖਾਂ ਦੀ ਬਾਬਤ ਆਪਾਂ ਹੁਣੇ ਹੁਣੇ ਭਾਈ ਗੁਰਦਾਸ ਜੀ ਦੀ ਇਹ ਪਵਿੱਤਰ ਰਚਨਾ ਕਿੰਨਾ ਬਲਿਹਾਰ ਜਾਂਦੇ ਨੇ। ਭਾਈ ਸਾਹਿਬ ਕਹਿੰਦੇ ਨੇ ਐਸੇ ਗੁਰਸਿੱਖਾਂ ਦੇ ਜਿਹੜੇ ਗੁਰੂ ਕੀ ਟਹਿਲ ਕਰਦੇ ਨੇ, ਗੁਰੂ ਕੀ ਸੇਵ ਵਿੱਚ ਆਪਣਾ ਜੀਵਨ ਸਮਰਪਿਤ ਕਰਦੇ ਨੇ, ਕਹਿੰਦੇ ਐਸੇ ਗੁਰਸਿੱਖਾਂ ਤੋਂ ਮੈਂ ਐਸਾ ਕੁਰਬਾਨ ਜਾਂਦਾ ਹੈ। ਤੇ ਭਾਈ ਸਾਹਿਬ ਜੀ ਪਿਆਰ ਵਿੱਚ ਆ ਕੇ ਇੱਥੋਂ ਤੱਕ ਬਚਨ ਕਹਿ ਰਹੇ ਨੇ ਕਿ ਮੇਰੀ ਤਨ ਦੀ ਖੱਲ ਦਾ ਜੋੜਾ ਬਣ ਕੇ ਮੌਜੜੇ ਤੋਂ ਭਾਵ ਹੈ ਜੋੜਾ, ਉਹ ਗੁਰਸਿੱਖਾਂ ਦੇ ਪੈਰੀ, ਉਹ ਗੁਰੂ ਕੇ ਸਿੱਖ ਮੇਰੇ ਤਨ ਦੀ ਖੱਲ ਦਾ ਜੋੜਾ ਹੰਡਾਉਂਦੇ ਹੋਣ, ਇੰਨੀ ਵੱਡੀ ਭਾਵਨਾ, ਇੰਨਾ ਵੱਡਾ ਸਤਿਕਾਰ ਗੁਰੂ ਦੇ ਭੈ ਵਿੱਚ ਜੀਣ ਵਾਲਿਆਂ ਨੂੰ ਭਾਈ ਸਾਹਿਬ ਜੀ ਦੇ ਰਹੇ ਨੇ। ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਆਪਾਂ ਸਾਰਿਆਂ ਨੇ ਪ੍ਰਾਪਤ ਅਤੇ ਅਜੋਕੇ ਸਮੇਂ ਵਿੱਚ ਗੁਰੂ ਨੂੰ ਸਮਰਪਿਤ, ਉਹਨਾਂ ਸ਼ਹੀਦ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਨ੍ਹਾਂ ਨੇ ਆਪਣਾ ਤਨ ਮਨ ਗੁਰੂ ਲੇਖੇ ਲਾਇਆ ਹੈ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇਹ ਮਹਾਨ ਪਵਿੱਤਰ ਸਥਾਨ ਡੇਰਾ ਮਿੱਠਾ ਟਵਾਣਾ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਜੁੜ ਕੇ ਸਾਰੇ ਹੀ ਉਹਨਾਂ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਅੰਦਰ ਆਪਾਂ ਸਤਿਗੁਰਾਂ ਦੀ ਗੋਦ ਅੰਦਰ ਬੈਠ ਕਰਕੇ ਉਹਨਾਂ ਨੂੰ ਯਾਦ ਕਰਦਿਆਂ ਅਕੀਦਤ ਭੇਟ ਕਰਦਿਆਂ
ਜਿਨ੍ਹਾਂ ਜਿਨ੍ਹਾਂ ਗੁਰੂ ਪਿਆਰਿਆਂ ਨੇ ਹਾਜ਼ਰੀ ਭਰੀ, ਸਤਿਗੁਰੂ ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਗੁਰੂ ਦਰੋਂ ਕਰੋ, ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਣ। ਇਸੇ ਤਰ੍ਹਾਂ ਹੀ ਅਸੀਂ ਗੁਰੂ ਦਰਬਾਰ ਵਿੱਚ ਜੁੜ ਕੇ ਸਾਹਿਬਾਂ ਦਾ ਜਸ ਗਾ ਕੇ ਸੁਣ ਕੇ ਸਤਿਗੁਰੂ ਸਾਡੇ 'ਤੇ ਇਹ ਬਖਸ਼ਿਸ਼ ਕਰਦੇ ਰਹਿਣ, ਸਾਨੂੰ ਐਸਾ ਸਮਾਂ ਬਖਸ਼ਿਸ਼ ਕਰਦੇ ਰਹਿਣ ਕਿ ਅਸੀਂ ਸਤਿਗੁਰਾਂ ਦੇ ਹਜ਼ੂਰ ਇਸੇ ਤਰ੍ਹਾਂ ਜੁੜ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਗੁਰੂ ਦੀ ਗੋਦ ਵਿੱਚ ਗੁਜ਼ਾਰ ਕੇ ਸਫਲ ਕਰਦੇ ਰਹੀਏ। ਭੁੱਲ ਚੁੱਕ ਦੀ ਖੇਮਾ ਆਓ, ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਆਓ ਸਾਰੇ ਮਿਲ ਕੇ ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਗਾਇਨ ਕਰੀਏ ਜੀ। ਹੁਕਮ ਹੋਇਆ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਉਹ ਦੋ ਚਾਰ ਮਿੰਟ ਦੇ ਅੰਦਰ ਸਾਰੇ ਹੀ ਕਿਰਪਾ ਕਰੋ, ਸੰਗਤੀ ਰੂਪ ਦੇ ਅੰਦਰ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿਫਤ ਦੇ ਵਿੱਚ ਜੁੜ ਜਾਈਏ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਹੈ ਧਾਰਿਆ। ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦਾ ਪਾਠ ਗਾਇਆ।